ਨੇ ਭਾਈ ਸਾਹਿਬ ਭਾਈ ਤੇਜਿੰਦਰ ਸਿੰਘ ਜੀ ਤੇ ਮੈਂ ਭਾਈ ਤੇਜਿੰਦਰ ਸਿੰਘ ਜੀ ਆਪ ਜੀ ਨੂੰ ਪੁੱਛਣਾ ਚਾਹਾਂਗਾ ਜਿਵੇਂ ਭਾਈ ਗੁਰਬੀਰ ਸਿੰਘ ਜੀ ਹੁਣਾਂ ਨੇ ਸਾਨੂੰ ਬੜੇ ਵਿਸਤਾਰ ਦੇ ਨਾਲ ਜਿਹੜਾ ਆਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਤੇ ਸਰਸਾ ਨਦੀ ਤੇ ਗੁਰੂ ਸਾਹਿਬ ਨੇ ਜਿਹੜਾ ਨਿਤਨੇਮ ਵੀ ਕੀਤਾ ਤੇ ਸਰਸਾ ਨਦੀ ਤੇ ਜਿਹੜਾ ਵਿਛੋੜਾ ਪਿਆ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਉਹਦੇ ਵਿੱਚ ਜਦੋਂ ਇੱਥੇ ਪਰਿਵਾਰ ਵਿਛੋੜਾ ਪੈ ਗਿਆ ਜਿਹਨੂੰ ਕਹਿ ਲਈਏ ਤੇ ਉੱਥੇ ਕੀ ਪਾਣਾ ਫਿਰ ਅੱਗੇ ਵਾਪਰਿਆ ਮੈਂ ਆਪ ਜੀ ਨੂੰ ਇਹ ਪੁੱਛਣਾ ਚਾਹਾਂਗਾ ਆਪ ਸੰਗਤਾਂ ਦੇ ਨਾਲ ਸਾਂਝਾ ਕਰੋ। ਹਾਂਜੀ, ਅਕਾਲ ਚੈਨਲ ਦੇਖ ਰਹੀ ਸਰਬੱਤ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਆਪਾਂ ਫਤਿਹ ਦੀ ਸਾਂਝ ਪਾਈਏ ਜੀ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਆਪ ਜੀ ਨੇ ਸਾਹਿਬਜ਼ਾਦਿਆਂ ਦੀ ਦਸਵੇਂ ਪਾਤਸ਼ਾਹ ਜੀ ਦੇ ਪਰਿਵਾਰ ਦੀ ਪਰਿਵਾਰ ਵਿਛੋੜੇ ਦੀ ਗੱਲ ਕੀਤੀ, ਸੋ ਉੱਥੇ ਹੀ ਪਾਵਨ ਗੁਰੂ ਘਰ ਪਰਿਵਾਰ ਵਿਛੋੜਾ ਵੀ ਸੁਸ਼ੋਭਿਤ ਹੈ ਜੋ ਕਿ ਰੋਪੜ ਦੇ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ ਪੰਜਾਬ ਦੇ ਵਿੱਚ। ਸਰਬੱਤ ਸੰਗਤਾਂ ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ ਉਹ ਕਰ ਸਕਦੀਆਂ ਹਨ। ਸੋ ਜਿਸ ਤਰ੍ਹਾਂ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਅਕਾਲ ਚੈਨਲ ਤੇ ਆਪਾਂ ਸਾਰੇ ਜੋ ਚਮਕੌਰ ਸਾਹਿਬ ਜੀ ਦਾ ਸਾਕਾ ਤੇ ਸਰਹੰਦ ਦਾ ਸਾਕਾ ਉਸ ਦੇ ਸੰਬੰਧ ਦੇ ਵਿੱਚ ਵਿਚਾਰ ਕਰ ਰਹੇ ਹਾਂ। ਸੋ ਜਿਸ ਤਰ੍ਹਾਂ ਕਿ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਕਿ ਸਾਰਾ ਬ੍ਰਾਹਮਣਵਾਦ ਅਖੌਤੀ ਸੰਤਾਂ ਦਾ ਜਾਂ ਹੋਰ ਵੀ ਜਤੀ ਪ੍ਰਥਾ ਸਤੀ ਪ੍ਰਥਾ ਜਿਤਨੇ ਵੀ ਕਰਮ ਕਾਂਡ ਹੋ ਰਹੇ ਸਨ ਉਹਨਾਂ ਦਾ ਵਿਰੋਧ ਕਰਦਿਆਂ ਹੋਇਆਂ ਜਿਹੜੇ ਸਾਕੇ ਵਰਤਾਏ, ਸੋ ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਵੀ ਸ਼ਹੀਦੀ ਸਾਕਾ ਵਰਤਾਇਆ, ਤੇ ਉਹਨਾਂ ਤੋਂ ਉਪਰੰਤ ਨੌਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਨੂੰ ਕਿ ਚਾਂਦਨੀ ਚੌਂਕ ਵਿਖੇ ਸ਼ਹੀਦ ਕੀਤਾ ਗਿਆ, ਅਤੇ ਤਿਨ੍ਹਾਂ ਨੇ ਵੀ ਜੋ ਪੰਡਿਤਾਂ ਦੀ ਰਾਖੀ ਲਈ ਹਿੰਦੂ ਧਰਮ ਦੀ ਰੱਖਿਆ ਕਰਨ ਲਈ, ਵੀ ਇਹ ਨਹੀਂ ਵੀ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬ ਨੇ ਸਿਰਫ ਆਪਣੀ ਰੱਖਿਆ ਲਈ ਹੀ ਕਦਮ ਨਹੀਂ ਉਠਾਏ, ਉਹਨਾਂ ਨੇ ਸਾਰੀ ਮਾਨਵਤਾ ਦੀ ਭਲਾਈ ਵਾਸਤੇ ਹੀ ਯਤਨ ਕੀਤੇ। ਸੋ ਜਿਸ ਤਰ੍ਹਾਂ ਉਹਨਾਂ ਨੇ ਸ਼ਹੀਦੀ ਸਾਕੇ ਵਰਤਾਏ, ਸੋ ਇਸੇ ਲੜੀ ਨੂੰ ਤੋੜਦਿਆਂ ਹੋਇਆਂ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੂੰ ਕਿ ਸਰਬੰਸਦਾਨੀ ਵੀ ਇਸੇ ਕਰਕੇ ਆਖਿਆ ਜਾਂਦਾ ਹੈ ਕਿ ਉਹਨਾਂ ਨੇ ਆਪਣਾ ਸਾਰੇ ਦਾ ਸਾਰਾ ਪਰਿਵਾਰ ਸਾਡੀ ਖਾਤਰ ਨਿਸ਼ਾਵਰ ਕਰ ਦਿੱਤਾ। ਸੋ ਤਿਨ੍ਹਾਂ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦੇ ਜਿਨ੍ਹਾਂ ਦੇ ਵਿੱਚੋਂ ਭਾਈ ਸਾਹਿਬ ਭਾਈ ਅਜੀਤ ਸਿੰਘ ਜੀ ਜਿਨ੍ਹਾਂ ਦਾ ਕਿ 1686 ਈਸਵੀ ਦੇ ਵਿੱਚ ਜਨਮ ਹੋਇਆ, ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਜਿਨ੍ਹਾਂ ਨੇ ਕਿ ਜਿਨ੍ਹਾਂ ਦਾ ਜਨਮ 1690 ਈਸਵੀ ਦੇ ਵਿੱਚ ਹੋਇਆ, ਅਤੇ ਇਸੇ ਤਰ੍ਹਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਜਿਨ੍ਹਾਂ ਦਾ ਕਿ 1696 ਦੇ ਵਿੱਚ ਜਨਮ ਹੋਇਆ, ਅਤੇ ਇਸੇ ਤਰ੍ਹਾਂ ਚੌਥੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸੋ ਤਿਨ੍ਹਾਂ ਦਾ ਜਨਮ 1698 ਦੇ ਵਿੱਚ ਹੋਇਆ। ਦੇਖੋ ਕਿ ਇਤਨੀ ਥੋੜੀ ਉਮਰ ਦੇ ਵਿੱਚ ਉਹਨਾਂ ਨੇ ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਨੇ ਗੱਲ ਕੀਤੀ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਸੋ ਇਸ ਕਰਕੇ ਜਿਹੜੇ ਛੋਟੇ ਸਾਹਿਬਜ਼ਾਦੇ ਸਨ ਜੋ ਕਿ ਮਾਤਾ ਗੁਜਰ ਕੌਰ ਜੀ ਇਹਨਾਂ ਦੇ ਨਾਲ ਸਨ, ਅਤੇ ਮਰਿੰਡੇ ਦੇ ਨਾਲ ਜੋ ਲਾਗੇ ਉਸਦੇ ਖੇੜੀ ਪਿੰਡ ਪੈਂਦਾ ਹੈ ਉੱਥੇ ਜੋ ਗੰਗੂ ਬ੍ਰਾਹਮਣ ਸੀ ਉਹ ਆਪਣੇ ਘਰ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਨੂੰ ਨਾਲ ਆਪਣੇ ਲੈ ਗਏ, ਅਤੇ ਉੱਥੇ ਜਿੱਥੇ ਗੰਗੂ ਬ੍ਰਾਹਮਣ ਉਸਦੀ ਨੀਯਤ ਵਿੱਚ ਵੀ ਫਰਕ ਆ ਗਿਆ ਅਤੇ ਉਸਦੇ ਮਨ ਵਿੱਚ ਲਾਲਚ ਆ ਗਿਆ ਕਿਉਂਕਿ ਉਸਨੇ ਮਾਤਾ ਗੁਜਰ ਕੌਰ ਜੀ ਇਹਨਾਂ ਦੇ ਕੋਲ ਕੀਮਤੀ ਮੋਹਰਾਂ ਦੀ ਜੋ ਥੈਲੀ ਸੀ ਉਹ ਵੀ ਦੇਖੀ, ਅਤੇ ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ ਕਿ ਪਹਿਲਾਂ ਤਾਂ ਉਸਨੇ ਉਹ ਥੈਲੀ ਵੀ ਹਥਿਆ ਲਈ, ਅਤੇ ਬਾਅਦ ਵਿੱਚ ਵੀ ਲਾਲਚ ਆ ਗਿਆ ਕਿ ਜੇਕਰ ਇਸ ਦੇ ਬਾਰੇ ਮਰਿੰਡੇ ਦੇ ਕੋਤਵਾਲ ਨੂੰ ਦੱਸ ਦਿੱਤਾ ਜਾਵੇ ਤਾਂ ਉਸ ਨੂੰ ਵਧੀਆ ਇਨਾਮ ਮਿਲ ਸਕਦਾ ਹੈ, ਉਧਰੋਂ ਵੀ ਪੈਸੇ ਮਿਲਣਗੇ ਇਧਰੋਂ ਵੀ ਪੈਸੇ ਮਿਲਣਗੇ ਦੋਹੀ ਪਾਸੇ। ਹਾਂਜੀ, ਸੋ ਇਸ ਕਰਕੇ ਉਸ ਗੰਗੂ ਬ੍ਰਾਹਮਣ ਨੇ ਉਹ ਥੈਲੀ ਵੀ ਹਥਿਆ ਲਈ, ਅਤੇ ਬਾਅਦ ਵਿੱਚ ਜੋ ਮਰਿੰਡੇ ਦੇ ਕੋਤਵਾਲ ਨੂੰ ਵੀ ਸੂਹ ਦੇ ਦਿੱਤੀ ਕਿ ਜੋ ਸਾਹਿਬਜ਼ਾਦੇ ਚਾਰੇ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਤੇ ਨਾਲ ਮਾਤਾ ਜੀ ਉਹ ਵੀ ਸਾਡੇ ਕਬਜ਼ੇ ਦੇ ਵਿੱਚ ਹਨ ਅਤੇ ਤੁਹਾਡੇ ਕੋਲ ਆ ਜਾਣ, ਤਾਂ ਇਸ ਕਰਕੇ ਉਹ ਜੋ ਉੱਥੇ ਦਾ ਮਰਿੰਡੇ ਦਾ ਕੋਤਵਾਲ ਸੀ ਉਹ ਵੀ ਖੁਸ਼ ਹੋ ਗਿਆ ਕਿ ਇਹਦੇ ਨਾਲ ਅਸੀਂ ਔਰੰਗਜ਼ੇਬ ਦੀਆਂ ਖੁਸ਼ੀਆਂ ਦੇ ਪਾਤਰ ਵੀ ਬਣ ਸਕਦੇ ਹਾਂ। ਸੋ ਇਸ ਕਰਕੇ ਉਹਨਾਂ ਦੀ ਸੂਹ ਦੇ ਆਧਾਰ ਤੇ ਉਹਨਾਂ ਨੂੰ ਕੈਦ ਕਰ ਲਿਆ ਗਿਆ ਅਤੇ ਫਤਿਹਗੜ੍ਹ ਸਾਹਿਬ ਜੀ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਸੋ ਇਸੇ ਤਰ੍ਹਾਂ ਜਿੱਥੇ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ ਤੇ ਉਸ ਨੂੰ ਫਿਰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਕਿਉਂਕਿ ਉਹਨਾਂ ਦੇ ਵੱਲੋਂ ਵੀ ਕੋਸ਼ਿਸ਼ਾਂ ਜਾਰੀ ਸਨ ਕਿ ਇਹਨਾਂ ਨੂੰ ਵੀ ਕੋਈ ਨਾ ਕੋਈ ਸਜ਼ਾ ਦਿੱਤੀ ਜਾਵੇ, ਪਰ ਸਾਰੇ ਜੇਕਰ ਚਾਹੇ ਆਪਾਂ ਕੋਈ ਵੀ ਧਰਮ ਲੈ ਲਈਏ, ਸਿੱਖ ਧਰਮ ਲੈ ਲਈਏ, ਮੁਸਲਮਾਨ ਧਰਮ ਲੈ ਲਈਏ,
ਹਰੇਕ ਕੌਮ ਦੇ ਵਿੱਚ ਹਰ ਇੱਕ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ। ਇਹ ਨਹੀਂ ਵੀ ਮੁਸਲਮਾਨ ਸਾਰੀ ਮਾੜੀ ਕੌਮ ਹੈ, ਪਰ ਉਹਨਾਂ ਦੇ ਵਿੱਚ ਵੀ ਜਿਹੜੇ ਚੰਗੇ ਇਨਸਾਨ ਸਨ, ਜਿਹੜੇ ਉਹਨਾਂ ਦੇ ਵਿੱਚ ਕਾਜ਼ੀ ਵੀ ਸਨ, ਉਹਨਾਂ ਦੇ ਮਨ ਵਿੱਚ ਵੀ ਆਇਆ ਕਿ ਛੋਟੇ ਸਾਹਿਬਜ਼ਾਦੇ ਹਨ, ਬਹੁਤ ਹੀ ਛੋਟੀਆਂ ਇਹਨਾਂ ਦੀਆਂ ਉਮਰਾਂ ਹਨ, ਸੋ ਇਹਨਾਂ ਨੂੰ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ ਹੈ, ਇਹਨਾਂ ਦਾ ਕੋਈ ਵੀ ਕਸੂਰ ਨਹੀਂ ਹੈ। ਸੋ ਜੇਕਰ ਔਰੰਗਜ਼ੇਬ ਦੀ ਦੁਸ਼ਮਣੀ ਹੋਵੇਗੀ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਹੋਵੇਗੀ, ਪਰ ਛੋਟੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਪਰ ਫੇਰ ਵੀ ਜਦੋਂ ਉਹਨਾਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਬਹੁਤ ਹੀ ਦੇਖਣ ਵਾਲੀ ਗੱਲ ਹੈ ਕਿ ਜਦੋਂ ਕਚਹਿਰੀ 'ਚ ਪੇਸ਼ ਕੀਤਾ ਗਿਆ ਤਾਂ ਉੱਥੇ ਛੋਟਾ ਦਰਵਾਜ਼ਾ, ਬਹੁਤ ਨੀਵਾਂ ਦਰਵਾਜ਼ਾ ਬਣਾਇਆ ਗਿਆ ਸੀ ਕਿ ਤਾਂ ਕਰਕੇ ਜਿਹੜੇ ਸਾਹਿਬਜ਼ਾਦੇ ਜਦੋਂ ਉਹਦੇ ਵਿੱਚ ਐਂਟਰ ਹੋਣ, ਦਾਖਲ ਹੋਣ ਕਚਹਿਰੀ ਦੇ ਵਿੱਚ, ਉਹ ਆਪਣਾ ਉਹਨਾਂ ਦਾ ਸੀਸ ਨੀਵਾਂ ਹੋਵੇ, ਝੁਕ ਜਾਣ। ਹਾਂ, ਉਹ ਝੁਕ ਜਾਣ। ਪਰ ਦੇਖੋ ਕਿ ਸਾਹਿਬਜ਼ਾਦੇ ਜੋ ਸਨ ਉਹ ਵੀ ਇਸ ਗੱਲ ਨੂੰ ਸਮਝਦੇ ਸਨ, ਕਿਉਂਕਿ ਉਹਨਾਂ ਨੇ ਵੀ ਗੁਰੂ ਸਾਹਿਬਾਂ ਦੀ ਸੰਗਤ ਉਹਨਾਂ ਨੂੰ ਪ੍ਰਾਪਤ ਸੀ। ਸੋ ਇਸ ਕਰਕੇ ਉਹਨਾਂ ਨੇ ਕੀ ਕੀਤਾ ਕਿ ਅੰਦਰ ਐਂਟਰ ਹੋਣ ਵੇਲੇ ਵੀ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਪੈਰ ਹੀ ਅੰਦਰ ਪਾਏ। ਸੋ ਇਸ ਕਰਕੇ ਸਾਹਿਬਜ਼ਾਦੇ ਜੋ, ਜਿਨ੍ਹਾਂ ਨੂੰ ਕਿ ਮਾਤਾ ਗੁਜਰ ਕੌਰ ਜੀ, ਕਿਉਂਕਿ ਜਿਹੜੀ ਉਹਨਾਂ ਦੇ ਵਿੱਚ ਵੀ ਕੁਰਬਾਨੀ ਦਾ ਜਜ਼ਬਾ ਇਸ ਇਤਨਾ ਕੁੱਟ ਕੁੱਟ ਕੇ ਭਰਿਆ ਹੋਇਆ ਸੀ, ਕਿਉਂਕਿ ਉਹਨਾਂ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਉਹਨਾਂ ਪੰਜਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਕੁਰਬਾਨੀ, ਨੌਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ, ਸੋ ਇਸੇ ਤਰ੍ਹਾਂ ਉਹਨਾਂ ਦੀਆਂ ਕੁਰਬਾਨੀਆਂ ਦੀਆਂ ਜੋ ਸਾਖੀਆਂ ਅਕਾਲ ਪੁਰਖ ਵਾਹਿਗੁਰੂ ਜੀ ਦਤਾਰ ਪਾਤਸ਼ਾਹ ਜੀ ਦੇ ਗੁਣ ਹਨ। ਸੋ ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਹੀ ਨਿਰਭਉ ਨਿਰਵੈਰ ਉਹਨਾਂ ਦੇ ਵਿੱਚ ਵੀ ਕੁੱਟ ਕੁੱਟ ਕੇ ਭਰੇ ਹੋਏ ਸਨ, ਉਹ ਵੀ ਨਿਰਭਉ ਹੋ ਚੁੱਕੇ ਸਨ। ਸੋ ਇਸ ਕਰਕੇ ਉਹਨਾਂ ਦੇ ਵਿੱਚ ਰਤਾ ਵੀ ਮੌਤ ਦਾ ਡਰ ਨਹੀਂ ਸੀ, ਕਿਉਂਕਿ ਜਿਸ ਤਰ੍ਹਾਂ ਕਬੀਰ ਸਾਹਿਬ ਦਾ ਫਰਮਾਨ ਹੈ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸੋ ਇਸ ਕਰਕੇ ਇਸੇ ਲੜੀ ਨੂੰ ਤੋੜਦਿਆਂ ਹੋਇਆ ਜਿਹੜੇ ਦਸਵੇਂ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਸਨ, ਉਹਨਾਂ ਦੇ ਮਨ ਵਿੱਚ ਮੌਤ ਦਾ ਰਤਾ ਕੋ ਵੀ ਡਰ ਨਹੀਂ ਸੀ, ਅਤੇ ਉਹ ਮੁਸਲਮਾਨ ਬਣਨ ਵਾਸਤੇ ਤਿਆਰ ਨਹੀਂ ਸਨ। ਉਹਨਾਂ ਨੂੰ ਪਤਾ ਸੀ ਕਿ ਸਾਡੇ ਪੁਰਖਿਆਂ ਨੇ, ਸਾਡੇ ਗੁਰੂ ਸਾਹਿਬਾਂ ਨੇ ਕੁਰਬਾਨੀਆਂ ਦਿੱਤੀਆਂ ਹਨ, ਅਤੇ ਜੇਕਰ ਸਾਡੀ ਸਿੱਖ ਕੌਮ ਦੀ ਖਾਤਰ ਸਾਨੂੰ ਵੀ ਕੁਰਬਾਨੀ ਦੇਣੀ ਪਵੇ ਤਾਂ ਅਸੀਂ ਰਤਾ ਵੀ ਪਿੱਛੇ ਨਹੀਂ ਹਟਾਂਗੇ। ਸੋ ਇਸ ਕਰਕੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਪੇਸ਼ ਕੀਤਾ ਗਿਆ, ਪਰ ਕਈ ਕਾਜ਼ੀ ਤਾਂ ਚਾਹੁੰਦੇ ਸਨ ਕਿ ਬਹੁਤ ਛੋਟੇ ਹਨ, ਪਰ ਜੋ ਸੁੱਚਾ ਆਨੰਦ ਸੀ ਉਸਦੇ ਮਨ ਵਿੱਚ ਸੀ, ਉਸਨੇ ਭਰੇ ਦਰਬਾਰ ਵਿੱਚ ਆਖਿਆ ਕਿ ਜਿਸ ਤਰ੍ਹਾਂ ਸੱਪ ਹੁੰਦਾ ਹੈ, ਸੱਪ ਦੇ ਬੱਚੇ ਵੀ ਸੱਪ ਹੁੰਦੇ ਹਨ, ਇਸ ਕਰਕੇ ਜੇਕਰ ਗੁਰੂ ਗੋਬਿੰਦ ਸਿੰਘ ਜੀ ਨਾਲ ਸਾਡੀ ਦੁਸ਼ਮਣੀ ਹੈ, ਜੇਕਰ ਇਹਨਾਂ ਦੇ ਬੱਚਿਆਂ ਨੂੰ ਵੀ ਇੰਜ ਛੱਡ ਦਿੱਤਾ ਗਿਆ ਤਾਂ ਇਹ ਵੀ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਖਤਰਨਾਕ ਸਿੱਧ ਹੋਣਗੇ। ਸੋ ਇਸ ਕਰਕੇ ਇਹਨਾਂ ਨੂੰ ਸਜ਼ਾ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ। ਸੋ ਇਸ ਕਰਕੇ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚੋਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਸੋ ਇਸ ਕਰਕੇ ਉਹਨਾਂ ਨੇ ਵੀ ਉਹਨਾਂ ਦੀ ਜੋ ਸਜ਼ਾ ਦਿੱਤੀ ਗਈ ਉਸ ਨੂੰ ਮਨਜ਼ੂਰ ਕਰਦਿਆਂ ਹੋਇਆ ਕਿਹਾ, ਠੀਕ ਹੈ ਕਿ ਅਸੀਂ ਇਸਲਾਮ ਨੂੰ ਕਬੂਲ ਕਰਨ ਵਾਸਤੇ ਤਿਆਰ ਨਹੀਂ ਹਾਂ, ਸੋ ਜੇਕਰ ਤੁਸੀਂ ਸਾਨੂੰ ਜਿੰਦਾ ਨੀਹਾਂ 'ਚ ਚੁਣਨਾ ਚਾਹੁੰਦੇ ਹੋ ਤਾਂ ਠੀਕ ਹੈ। ਸੋ ਇਸ ਕਰਕੇ ਉਹਨਾਂ ਨੂੰ ਜਦੋਂ ਨੀਹਾਂ ਦੇ ਵਿੱਚ ਚਿਣਿਆ ਗਿਆ, ਉਸ ਤੋਂ ਪਹਿਲਾਂ ਜਦੋਂ ਮਾਤਾ ਗੁਜਰ ਕੌਰ ਜੀ ਦੇ ਕੋਲ ਸਾਹਿਬਜ਼ਾਦੇ ਜਾ ਰਹੇ ਸਨ, ਤਦ ਉਹਨਾਂ ਨੇ ਇਹ ਨਹੀਂ ਵੀ ਆਮ ਮਾਤਾਵਾਂ ਜਿਸ ਤਰ੍ਹਾਂ ਰੋਣ ਲੱਗ ਪੈਂਦੀਆਂ ਹਨ, ਜੇਕਰ ਉਹਨਾਂ ਦੇ ਬੱਚੇ ਦੇ ਕਿਸੇ ਦੇ ਕੰਡਾ ਤੱਕ ਵੀ ਚੁੱਪ ਜਾਂਦਾ ਹੈ ਤਾਂ ਉਹ ਘਬਰਾ ਜਾਂਦੀਆਂ ਹਨ, ਪਰ ਮਾਤਾ ਗੁਜਰ ਕੌਰ ਜੀ ਨੇ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਤੋਰਦਿਆਂ ਮੱਠੀ ਜਿਹੀ ਆਵਾਜ਼ ਦੇ ਵਿੱਚ ਆਖਿਆ, ਸੂਰਾ ਸੋ ਪਹਿਚਾਨੀ ਹੈ ਜੋ ਲੜੈ ਦੀਨ ਕੇ ਹੇਤ। ਸੋ ਛੋਟੇ ਸਾਹਿਬਜ਼ਾਦਿਆਂ ਨੇ ਦੋਵੇਂ ਸੱਜੇ ਹੱਥ ਖੜੇ ਕਰਕੇ ਆਖਿਆ ਕਿ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ। ਸੋ ਇਸ ਕਰਕੇ ਇਹ ਉਹਨਾਂ ਦੀ ਲਸਾਨੀ ਸ਼ਹੀਦੀ ਹੈ ਜਿਹੜੀ ਕਿ ਸਾਨੂੰ ਸਦਾ ਯਾਦ ਰੱਖਣੀ ਚਾਹੀਦੀ ਹੈ। ਸੋ ਜਦੋਂ ਸਿਪਾਹੀਆਂ ਨੇ ਵੀ ਉਹਨਾਂ ਨੂੰ ਆਖਿਆ ਕਿ ਤੁਸੀਂ ਇੰਜ ਕਰੋ, ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਹਾਡੀ ਸਜ਼ਾ ਵੀ ਘੱਟ ਹੋ ਜਾਵੇਗੀ, ਤੁਸੀਂ ਜਦੋਂ ਜਾਣਾ ਹੈ ਤੁਸੀਂ ਸਲਾਮਾ ਏਕਮ ਆਖਣਾ ਹੈ, ਕਿਉਂਕਿ ਤੁਸੀਂ ਬਾਦਸ਼ਾਹ ਦੇ ਸਾਹਮਣੇ ਪੇਸ਼ ਹੋਣਾ ਹੈ। ਪਰ ਸਾਹਿਬਜ਼ਾਦਿਆਂ ਨੇ ਜਾਂਦਿਆਂ ਹੀ ਉੱਚੀ ਦੀ ਆਵਾਜ਼ ਦੇ ਵਿੱਚ ਆਖਿਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ ਕਿ ਜਦੋਂ ਸਾਰੀ ਸੰਗਤ ਹੈਰਾਨ ਰਹਿ ਗਈ ਕਿ ਇਤਨੇ ਛੋਟੇ ਛੋਟੇ ਬੱਚੇ ਹਨ ਅਤੇ ਕਿਸ ਤਰ੍ਹਾਂ ਕੜਕਵੀਂ ਆਵਾਜ਼ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਬੁਲੰਦ ਸਾਂਝ ਪਾਈ ਹੈ, ਸੋ ਸਾਰੇ ਜੋ ਇਤਨੇ ਲੋਕੀ ਬੈਠੇ ਸਨ ਸਾਰੇ ਹੈਰਾਨ ਹੋ ਗਏ। ਸੋ ਜਦੋਂ ਸਾਹਿਬਜ਼ਾਦਿਆਂ ਨੂੰ ਸਜ਼ਾ ਦਿੱਤੀ ਗਈ ਅਤੇ ਉਹਨਾਂ ਨੂੰ ਜਿੰਦੇ ਨੀਹਾਂ ਦੇ ਵਿੱਚ ਚਿੰਨ ਦਾ ਹੁਕਮ ਜਾਰੀ ਕੀਤਾ ਗਿਆ। ਪਰ ਇਸ ਦੇ ਨਾਲ ਅਸੀਂ ਇੱਥੇ ਇਹ ਵੀ ਕਹਿਣਾ ਆਖਾਂਗੇ ਕਿ ਜਦੋਂ ਠੰਡੇ ਬੁਰਜ ਦੇ ਵਿੱਚ ਆਪ ਜੀ ਕੈਦ ਸਨ, ਉੱਥੇ ਮੋਤੀ ਰਾਮ ਮਹਿਰਾ ਜੀ ਦਾ ਨਾਮ ਦੱਸਣਾ ਵੀ ਜ਼ਰੂਰ ਬਣਦਾ ਹੈ। ਬਿਲਕੁਲ ਬਿਲਕੁਲ, ਕਿਉਂਕਿ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਵਿੱਚ, ਹਾਂਜੀ, ਕਿਉਂਕਿ ਜਿਨ੍ਹਾਂ ਨੇ, ਕਿਉਂਕਿ ਬਹੁਤ ਹੀ ਸਖਤ ਡਿਊਟੀਆਂ
ठंडे बुरज के दुआले लगाई गई सन कि इन्हों खाण पीना भी ना पहुंच सके बहुत ही इन्हों तसीहे देख देख करके शहीद किया जाए। सो इस करके मोती राम मेहरा जी जिन्होंने के पता नहीं कितनी महंगी कीमत कितनी मोहर दे करके उन्होंने साहबजाद दुध क्योंकि ठंड काफी ठंड सी क्योंकि बड़े ठंडे ठंड के हाँ जी। सो इस करके उन्होंने गर्मा गर्म दुध साहबजादियों छपाउण की सेवा करते रहे पर देखो कि जिहड़ी मुसलमान हुकूमत सी जदों उन्होंने पता लग्या तो उन्होंने मोती राम मेहरा जी अते इन्हां दे सारे ही परिवार नूं कोल्हू दे विच पीस के उपराला है। सो इत बहुत ही अकाल चैनल की शलाघा करनी बनती है क्योंकि सारी ही जगत आ रहा है। सो इस करके अज लोड है मीडिया के राही बच्चा इस पास जोड़िया जाए। सो जिस तरह दसवें पातशाह जी ने सारा सरबंस साडी खातर बार दिता सो साडा भी सारिआं दा फर्ज बनता है कि असीं भी बच्चिआं नूं गुरु साहिबां दीआं साखियां सारिआं उहनां नूं पता होणीआं चाहीदीआं हन क्योंकि साडा जिहड़ा सिखी इतिहास है उह सारा ही शहीदीआं दे नाल भरिआ पिआ है। सो इस करके इह जो अकाल चैनल ते श्री अखंड पाठ साहिब जी दी महान सेवा हो रही है सो दास वल्लों दास गुरु नानक सतसंग सिख गुरद्वारा कैनक रोड बुलबरहैम्पटन विखे हैड प्रीस्ट दी ड्यूटी निभा रहा है। सो गुरु घर जी की कमेटी वालों और दास वालों असी पूरा सहयोग काल चैनल का करांगे। सो इस करके क्योंकि बहुत ही वधिया उपराला है। बिल्कुल बहुत वधिया भाई तजिंदर सिंह जी आप जी ने संगतां नूं जिहड़ा वा उह साका सरहंद दे तों जाणू कराया। ज्ञानी गुरमीत सिंह जी मैं आप जी को आना चाहवांगा जिवें भाई साहब ने सरसा नदी तों लैके ते साका सरहंद जिद्दां वापरिया संगतां तों जाणू कराया ते सरसा नदी ते विछोड़ा पिया छोटे साहिबजादे ते माता गुजर कौर जी जिहड़े उह सरहंद नूं चले गए ते जिवें तुसीं सानूं इतिहास सुना भी रहे सी आपां चमकौर दी गढ़ी दी गल कर रहे सी फिर उत्थों जिहड़े सी किन्ने क सिंघ गुरु साहिब दे नाल ते साहिबजादे जिहड़े चमकौर दी गली नूं गए।